ਸਤਿ ਸ਼੍ਰੀ ਅਕਾਲ ਦੋਸਤੋ ਤੁਹਾਡਾ ਆਪਣਾ ਦੋਸਤ ਰਣਜੀਤ ਸਿੰਘ ਰਿਹਲ ਵੀਜ਼ਾ ਹਬ ਇਮੀਗ੍ਰੇਸ਼ਨ ਦੋਸਤੋ ਅੱਜ ਸਕਸੈਸ ਸਟੋਰੀ ਜੋ ਹੈ ਉਹ ਹੈ ਕੈਨੇਡਾ ਟੂਰਿਸਟ ਵੀਜ਼ਾ ਦੀ ਜੋ ਕਿ ਪੋਲੈਂਡ ਤੋਂ ਆਪਾਂ ਹਾਸਲ ਕੀਤੀ ਹੈ ਪਹਿਲਾਂ ਤੁਸੀਂ ਦੇਖਿਆ ਅਸੀਂ ਸਪੇਨ ਤੋਂ ਵੀਜ਼ਾ ਅਪਲਾਈ ਕੀਤਾ ਕੈਨੇਡਾ ਦਾ ਆਪਾਂ ਹਾਸਲ ਕੀਤਾ ਪੋਰਟੁਗਲ ਤੋਂ ਹਾਸਲ ਕੀਤਾ ਐਂਡ ਥਿਸ ਟਾਈਮ ਫਰੋਮ ਪੋਲੈਂਡ ਮਿਸਟਰ ਸੁਖਵਿੰਦਰ ਸਿੰਘ ਜੀ ਜੋ ਕਿ ਪੋਲੈਂਡ ਰਹਿੰਦੇ ਨੇ ਸਾਡੇ ਕੋਲ ਮਿਲਣ ਆਏ ਸੀਗੇ ਅਸੀਂ ਵੀਜ਼ਾ ਅਪਲਾਈ ਕੀਤਾ ਸੀ ਉਹਨਾਂ ਦਾ ਅਕਟੂਬਰ ਦੇ ਵਿੱਚ ਐਂਡ ਹੁਣ ਅਪ੍ਰੈਲ ਦੇ ਵਿੱਚ ਉਹਨਾਂ ਦੀ ਪਾਸਪੋਰਟ ਰਿਕੁਐਸਟ ਆਈ ਸੀ ਐਂਡ ਹੀ ਵਾਸ ਵੈਰੀ ਮੱਚ ਹੈਪੀ ਉਹ ਪੋਲੈਂਡ ਦੇ ਵਿੱਚ ਹੀ ਆਪਣਾ ਹੁਣ ਵੀਜ਼ਾ ਜੋ ਪਾਸਪੋਰਟ ਹੈ ਉੱਥੇ ਸਬਮਿਟ ਕਰਵਾ ਦੇਣਗੇ ਔਰ 2 ਵੀਕਸ ਦੇ ਅੰਦਰ ਅੰਦਰ ਉਹਨਾਂ ਨੂੰ ਸਟੈਂਪ ਜੋ ਲੱਗ ਕੇ ਉਹਨਾਂ ਨੂੰ ਪਾਸਪੋਰਟ ਮਿਲ ਜਾਏਗਾ ਨੈਕਸਟ ਵੀਡੀਓ ਜੋ ਹੈ ਉਹ ਹੈ ਮਿਸਟਰ ਸੁਖਵਿੰਦਰ ਸਿੰਘ ਜੀ ਦੀ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਮੈਂ ਵੀਜ਼ਾ ਹਬ ਇਮੀਗ੍ਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਰਾਹੀਂ ਮੈਂ ਆਪਣੇ ਕੈਨੇਡਾ ਟੂਰਿਸਟ ਵੀਜ਼ਾ ਵਾਸਤੇ ਫਾਈਲ ਲਗਾਈ ਸੀ ਅਤੇ ਮੈਂ ਇੰਡੀਆ ਜਾ ਕੇ 29 ਅਕਤੂਬਰ ਨੂੰ ਫਾਈਲ ਲਗਾਈ ਸੀ ਡਿਸੀਜ਼ਨ ਪੋਜ਼ੀਟਿਵ ਆ ਗਿਆ ਔਰ PPR ਰਿਕੁਐਸਟ ਆ ਗਈ ਹੈ ਅਤੇ ਮੈਂ ਤਹਿ ਦਿਲੋਂ ਇਹਨਾਂ ਦਾ ਭਾਅ ਜੀ ਹੁਣਾਂ ਦਾ ਬਾਕੀ ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੀ ਸੂਝ ਬੂਝ ਅਤੇ ਤਜਰਬੇ ਦੇ ਕਰਕੇ ਮੈਨੂੰ ਇਹ ਜਿਹੜਾ ਵੀਜ਼ਾ ਗ੍ਰਾਂਟ ਹੋਇਆ ਇਸ ਤੋਂ ਪਹਿਲਾਂ 2018 ਵਿੱਚ ਮੈਂ ਅਪਲਾਈ ਕੀਤਾ ਸੀ ਅਤੇ ਉਦੋਂ ਮੇਰੀ ਰਿਫਿਊਜ਼ਲ ਲੱਗ ਗਈ ਸੀ ਸੋ ਮੈਂ ਫਿਰ ਤਹਿ ਦਿਲ ਨਾਲ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਕਿਰਪਾ ਕਰਨ ਚੜ੍ਹਦੀ ਕਲਾ ਚ ਰਹਿਣ ਸਾਰੇ ਸਤਿ ਸ਼੍ਰੀ ਅਕਾਲ ਸੋ ਦੋਸਤੋ ਵੀਜ਼ਾ ਹਬ ਇਮੀਗ੍ਰੇਸ਼ਨ ਨੂੰ ਇੰਨਾ ਪਿਆਰ ਬਖਸ਼ਣ ਲਈ ਬਹੁਤ ਬਹੁਤ ਸ਼ੁਕਰੀਆ ਇੱਕ ਮੈਂ ਇੱਥੇ ਗੱਲ ਦੋਸਤੋ ਮੈਂਸ਼ਨ ਕਰਨਾ ਚਾਹੂੰਗਾ ਕਿ ਮੇਰੀ ਇੱਕ ਹੀ ਬ੍ਰਾਂਚ ਹੈ ਇੱਕ ਹੀ ਆਫਿਸ ਹੈ ਜਲੰਧਰ ਸਿਟੀ ਦੇ ਵਿੱਚ ਨੀਅਰ ਅਜੀਤ ਨਿਊਜ਼ਪੇਪਰ ਦੇ ਕੋਲ ਵੀਜ਼ਾ ਹਬ ਨਾਮ ਦੇ ਫੇਕ ਆਫਿਸਿਸ ਫੇਕ ਫੇਸਬੁੱਕ ਪੇਜਿਸ ਫੇਕ ਇੰਸਟਾਗ੍ਰਾਮ ਪੇਜਿਸ ਬਣ ਰਹੇ ਨੇ ਸੋ ਪਲੀਜ਼ ਬੀ ਅਵੇਅਰ ਫਰੋਮ ਦੈਟ ਹਮੇਸ਼ਾ ਆਪਣਾ ਇਸ ਤਰ੍ਹਾਂ ਪਿਆਰ ਬਖਸ਼ਦੇ ਰਹੋ ਤੁਹਾਡਾ ਆਪਣਾ ਦੋਸਤ ਰਣਜੀਤ ਸਿੰਘ ਰਿਹਲ ਫਰੋਮ ਵੀਜ਼ਾ ਹਬ